हेलो जी सत श्री अकाल। हेलो जी सत श्री अकाल। ਸੀ ਜਾਈਂਗੇ। ਵਾਹ ਅੱਜ ਤਾਂ ਕੈਮਰਾਮੈਨ ਨੇ ਕੈਮਰਾ ਆਪ ਹੀ ਫੜ ਲਿਆ ਵੀ ਮੇਰਾ ਹੱਥ। ਹਾਂ ਇੱਥੇ ਠੀਕ ਹੈ। ਤੇ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਗਤੇ ਵਾਲਿਓ, ਕਿਵੇਂ ਹੋ? ਭਗਤੇ ਸਾਨੂੰ ਬਹੁਤ ਭਗਤੇ ਆ ਚੁੱਕੇ ਆ, ਅਸੀਂ ਭਗਤੇ ਪਹੁੰਚਣ ਵਾਲੇ ਹੀ ਆ ਤਕਰੀਬਨ। ਤੇ ਸਾਰੇ ਕਹਿੰਦੇ ਹੁੰਦੇ ਬਈ ਯਾਰ ਭਗਤੇ ਜਦੋਂ ਸਾਨੂੰ ਦੱਸਿਓ ਭਗਤੇ ਵਾਲੀ ਸੈਰ, ਸਾਡੀਆਂ ਵੀਡੀਓ ਬਾਹਲੀਆਂ ਦੇਖੀਆਂ ਜਾਂਦੀਆਂ ਹਨ, ਪਰ ਕਿਵੇਂ ਦੱਸੀਏ ਹੁਣ ਸਾਨੂੰ ਪਤਾ ਨੀ ਲੱਗਦਾ ਇੱਦਾਂ ਹਨਾ। ਓਕੇ ਮੰਡੇ ਦੇਖੋਗੇ, ਅਗਲੇ ਦਿਨ ਅਪਲੋਡ ਕਰਨਾ ਵਾਪਸ ਮੁੜ ਜਾਈਦਾ। ਅੱਜ ਬਿਜ਼ੀ ਬਹੁਤ ਆ, ਸਹੀ ਗੱਲ ਆ। ਅੱਜ ਵਾਲਾ ਵਲੌਗ ਆਪਾਂ ਕੰਟੀਨਿਊ ਕਰਦੇ, ਸਾਰੇ ਜਣੇ ਜੁੜੇ ਰਹੋ, ਛੱਡ ਕੇ ਨੀ ਜਾਣਾ ਕਿਸੇ ਨੇ, ਠੀਕ ਆ? ਤੇ ਨਹੀਂ ਅਸੀਂ ਵੀਡੀਓ ਬੰਦ ਕਰ ਦੇਣੀਆਂ ਹੋਣਗੀਆਂ ਫਿਰ ਨਾ ਕੇ, ਠੀਕ ਆ? ਹੁਣ ਭਗਤੇ ਜਾਣਾ ਸੀਗਾ ਤੇ ਮੈਡਮ ਪਹਿਲਾਂ ਹੀ ਫਰਮਾਇਸ਼ਾਂ ਕਰਦੀ ਆ, ਮੈਂ ਕਿਹਾ ਇਸ ਤਰ੍ਹਾਂ ਖਰਚਾ ਕਰਾ ਕੇ ਲੱਗੇ। ਕੀ ਮੰਗਿਆ ਤੁਹਾਡੇ ਤੋਂ? ਪਤਾ ਨੀ ਪੈਰਾਂ ਦੀਆਂ ਖੜੀ ਕੀ ਅੱਡੀਆਂ ਦੀਆਂ, ਕੀ ਕਿਹਾ ਸੀ? ਮੈਂ ਉਦੋਂ ਲੁਧਿਆਣਾ ਗਿਆ ਹੋਇਆ ਸੀਗਾ, ਮੈਂ ਬਾਏ ਬੱਸ ਆਈ ਸੀਗੀ ਲੈ ਕੇ। ਉਹ ਵਲੌਗ ਨਾ ਅਸੀਂ ਮੈਂ ਜੇ ਹੁੰਦਾ ਜਰੂਰ ਬਣਾਉਣਾ। ਮਨਪ੍ਰੀਤ ਜ਼ਿੰਦਗੀ ਚ ਪਹਿਲੀ ਵਾਰੀ ਜਦੋਂ ਦੀ ਮੇਰੇ ਨਾਲ ਮੈਰਿਜ ਹੋਈ ਆ, ਪਹਿਲੀ ਵਾਰੀ ਬੱਸ ਤੇ ਆਈ ਆ ਇੱਥੇ ਪਿੰਡ, ਤੇ ਨਹੀਂ ਆਉਣ ਨੀ ਦਿੰਦੇ ਇਹਨੂੰ। ਬਹੁਤ ਮੈਨੂੰ ਕਹਿੰਦੇ ਨੀ ਮੈਂ ਬੱਸ ਤੇ ਚੱਲ ਜਾ, ਮੈਂ ਕੋਈ ਨਹੀਂ ਯਾਰ ਮੈਂ ਗੱਡੀ ਤੇ ਛੱਡ ਕੇ ਆਉਂਗਾ, ਤੈਨੂੰ ਲੈ ਕੇ ਆਉਂਗਾ ਨਾ, ਕੱਲੀ ਨੂੰ ਕਦੋਂ ਭੇਜਣਾ। ਇਹ ਲੜ ਪੈਂਦੀ ਤੈਨੂੰ ਯਕੀਨ ਨੀ ਮੇਰੇ ਤੇ, ਕੱਲੀ ਨੂੰ ਤਾਂ ਨੀ ਭੇਜਦਾ। ਮੈਂ ਇਹਨੂੰ 10 ਫੋਨ ਲਾ ਤੇ, ਮੈਂ ਲੁਧਿਆਣੇ ਸੀਗਾ ਤੇ ਮਗਰੋਂ ਫਿਰ ਇਹਨੂੰ ਆਉਣਾ ਪੈ ਗਿਆ, ਇਹਨੇ ਕਿਤੇ ਜਾਣਾ ਸੀਗਾ ਡੈਡੀ ਹੋਣਾ ਦੇ ਨਾਲ। ਮੈਨੂੰ ਟਾਈਮ ਲੱਗਦਾ ਸੀਗਾ, ਮੈਂ ਲੈਣ ਗਿਆ ਸੀ ਆਪਣੇ ਮਾਈਕ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਹੋਰ ਮਾਈਕ ਆ ਪਏ। ਹਾਂ ਜਿਹੜੀ ਪ੍ਰੋਬਲਮ ਆਉਂਦੀ ਸੀਗੀ, ਸਾਰੇ ਕਹਿੰਦੇ ਸੀਗੇ ਆਪਾਂ ਲੈ ਆਉਂਦੇ ਆ ਮਾਈਕ, ਮੈਂ ਇਹ ਲੈਣ ਗਿਆ ਸੀ ਲੁਧਿਆਣੇ। ਤੁਸੀਂ ਕਹਿੰਦੇ ਆ ਮਨਪ੍ਰੀਤ ਦੀ ਆਵਾਜ਼ ਘੱਟ ਆਉਂਦੀ ਆ ਨਾ, ਆਹ ਵਲੌਗ ਜੇ ਐਡਜਸਟ ਕਰ ਲਿਓ ਤੇ ਆਪਾਂ ਇਹਦੇ ਬਾਅਦ ਫਿਰ ਮਾਈਕ ਯੂਜ਼ ਕਰਿਆ ਕਰਾਂਗੇ ਆਪਾਂ ਵਾਇਰਲੈਸ। ਤੇ ਜਿਹੜੇ ਮੇਰੇ ਬਾਈ ਬੋਲੀਆਂ ਵੇਹਦੇ ਆ ਮੇਰੀਆਂ, ਤੇ ਬੋਲੀਆਂ ਵਿੱਚ ਵੀ ਤੁਹਾਨੂੰ ਪ੍ਰੋਬਲਮ ਆਉਂਦੀ, ਆਵਾਜ਼ ਸਹੀ ਨੀ ਆਉਂਦੀ ਸੀ, ਬੋਲੀ ਸਮਝ ਨੀ ਆਉਂਦੀ ਸੀ ਹਨਾ। ਤੇ ਹੁਣ ਦੇਖਿਓ ਧੁੱਕੇ ਨਿਕਲਦੀ ਕਿਵੇਂ, ਹੁਣ ਇੱਕ ਇੱਕ ਲਫ਼ਜ਼ ਸਮਝ ਆਊਗਾ। ਰੁਪਈਆ ਤਾਂ ਇਹ ਲਾਦਾ 20,000 ਤੇ, ਪਰ ਇੱਕ ਚੀਜ਼ ਆ ਮੁੱਲ ਮੁੜੂਗਾ ਹੁਣ ਉਹ ਚੀਜ਼ ਦਾ ਹਨਾ। ਤੇ ਚਲੋ ਹੁਣ ਫਿਰ ਆਪਾਂ ਚੱਲਦੇ ਆ ਬਾਲ ਬਸ ਕਰਨ ਵਾਲੇ, ਤੁਹਾਡੇ ਕੈਮਰੇ ਚ ਆਈ ਜਾਂਦੇ ਆ, ਠੀਕ ਆ? ਆਪਾਂ ਫਿਰ ਆਪਾਂ ਹੁਣ ਮਾੜੇ ਲੁਧਿਆਣੇ ਚੱਲ, ਸੋਰੀ ਜਾਇਆ ਹੀ ਉਹ ਪਹੁੰਚਣ ਵਾਲੇ ਹਾਂ, ਕਿਉਂਕਿ ਵੱਡਾ ਰੋਡ ਆ ਗਿਆ, ਆਪਾਂ ਇੱਥੇ ਵੀਡੀਓ ਸ਼ੂਟ ਨਹੀਂ ਕਰਾਂਗੇ, ਕਿਉਂਕਿ ਪਹਿਲਾਂ ਸਿੰਗਲ ਰੋਡ ਸੀਗਾ ਉੱਥੇ ਟ੍ਰੈਫਿਕ ਨਹੀਂ ਸੀ ਦੀਆਂ ਟ੍ਰੈਫਿਕ ਆ, ਇਸ ਲਈ ਆਪਾਂ ਗੱਡੀ ਰੋਕ ਲਈ ਆ। ਆਪਾਂ ਫਿਰ ਹੁਣ ਅੱਜ ਰਾਤ ਨੂੰ ਜਾਣਾ ਮੇਰੇ ਦੋਸਤ ਕੋਲੇ, ਠੀਕ ਆ? ਉਦੋਂ ਬਾਅਦ ਚਾਹ ਚੜਿਆ ਪਿਆ ਨਾ, ਮੇਰਾ ਫੇਵਰੇਟ ਮੇਰਾ ਬੈਸਟ ਫਰੈਂਡ ਆ ਰਵੀਜੀਤ ਸਿੰਘ ਬਰਾੜ, ਕੋਟਲਾ ਮੇਹਰ ਸਿੰਘ ਵਾਲੇ ਜਾਣਾ, ਤੇ ਅੱਜ ਰਾਤ ਅਸੀਂ ਉਹਨਾਂ ਕੋਲ ਰੁਕਣਾ। ਤੇ ਰਾਤ ਨੂੰ ਅਸੀਂ ਅੱਜ ਮਨਪ੍ਰੀਤ ਤੇ ਮੈਂ ਉਹਨਾਂ ਦੀ ਵਾਈਫ ਤੇ ਉਹ ਅਸੀਂ ਰਾਤ ਨੂੰ ਬਾਹਰ ਖਾ ਪੀ ਕੇ ਆਵਾਂਗੇ। ਸਾਰੇ ਵਲੌਗ ਆਪਾਂ ਬਾਹਰ ਲੰਬਾ ਨਹੀਂ ਕਰਨਾ, ਠੀਕ ਆ? ਫਿਰ ਉਹ ਕਲਿੱਪਾਂ ਵਿੱਚ ਲੈਣੀਆਂ ਆਪਾਂ ਸਾਰੀਆਂ ਇੰਜੋਏ ਕਰਨੇ ਅੱਜ, ਠੀਕ ਆ? ਆਓ ਫਿਰ ਚੱਲਦੇ ਆ ਭਗਤਾ ਭਾਈ ਕਾ, ਠੀਕ ਆ? ਭੂਤਾਂ ਲਾਗੂ ਇੱਕ ਭੂਤ ਮੈਨੂੰ ਦੇ ਤੀ ਇਹਨਾਂ ਨੇ। ਹਾਂਜੀ ਦੋਸਤੋ ਪਹੁੰਚ ਗਏ ਆਪਾਂ, 2 ਕਿਲੋਮੀਟਰ ਦਾ ਵਾਇਆ ਕੱਢ ਲਿਆ ਆਪਾਂ, ਤੇ ਦੰਦਾ ਆੜਿਆ ਕਰਦ ਲੈਣ ਲੱਗੀ, ਘੰਟਾ ਹੋ ਗਿਆ ਕਰਦ ਲੱਭੀ ਜਾਂਦੇ ਨੂੰ ਸੀਗਾ, ਸਾਰਾ ਭਗਤਾ ਗਾਹ ਤਾਂ ਕਰਦ ਕਰਦ ਨੀ ਮਿਲੀ, ਕਰਦ ਚਾਹੀਦੀ ਦੰਦਿਆਂ ਵਾਲੀ, ਦੰਦਿਆਂ ਨੀ ਸੋਰੀ ਦੰਦਿਆਂ ਤੋਂ ਬਿਨਾ, ਦੰਦਿਆਂ ਤੋਂ ਬਿਨਾ, ਠੀਕ ਆ? ਫਿਰ ਕਰਦ ਤਾਂ ਕਰਦੀ ਆ, ਨਹੀਂ ਦੰਦਿਆਂ ਤੋਂ ਬਿਨਾ ਚਾਹੀਦੀ ਆ। ਫਿਰ ਨਹੀਂ ਮਿਲੀ ਆਪਾਂ, ਹੈ ਨੀ? ਇਹ ਵੀ ਦੰਦਿਆਂ ਵਾਲੀ ਆ ਬਾਈ,
ਤੇ ਬਾਈ ਬੀਬੀਆਂ ਦੀ ਗਰਾਰੀ ਜਿਹੜੀ ਬਿਨਾਂ ਦੰਦੇ ਤੋਂ ਕਰਦੇ ਚਾਹੀਦੀ ਆ ਤੇ ਕੱਟਣੀ ਤਾਂ ਸਬਜ਼ੀ ਆ ਸਾਰੀਆਂ ਦੁਕਾਨਾਂ ਗਾਲੀਆਂ ਸਾਨੂੰ ਦੰਦਿਆਂ ਤੋਂ ਬਿਨਾਂ ਕਰਦੇ ਨਹੀਂ ਦੰਦੇ ਹਰੇਕ ਦੇ ਹੁੰਦੇ ਆ ਦੰਦੇ ਵਾਲੀ ਕਰਦੇ ਕਾਹ ਤੋਂ ਨਹੀਂ ਲੈਣੀ ਕਹਿੰਦੀ ਹੱਥਾਂ ਦੇ ਵਾਸਤੇ ਵੱਜ ਜਾਂਦੀ ਆ ਦੂਜੀ ਨਾ ਵੱਜੂਗੀ ਦੂਜੀ ਕਿਹੜਾ ਮਾਸੀ ਦੀ ਧੀ ਲੱਗਦੀ ਓਏ ਦੂਜੀ ਮਾਸੀ ਦੀ ਕੁੜੀ ਜਿਹੜੀ ਵੱਜੂ ਨਾ ਟੈਕ ਲੈ ਲੈ ਕੁਛ ਨਹੀਂ ਹੁੰਦਾ ਦੇ ਦੇ ਬਾਈ ਅੱਗੇ ਮੈਂ ਤਾਂ ਚੱਲਿਆ ਪਿੰਡ ਫਿਰ ਹੁਣ ਬਹੁਤ ਨਹੀਂ ਗਿਆ ਹੁਣ ਇਹ ਕੀ ਲੈ ਲਿਆ ਹੁਣ ਤਾਂ ਸਿਆਲ ਲੰਘ ਗਏ ਕੀ ਕਰ ਸਕਦੇ ਹਾਂ ਦੇ ਦੇਖੋ ਠੀਕ ਆ ਇਹ ਆ ਬੀਬੀਆਂ ਦੇ ਨਾਲ ਬਾਜ਼ਾਰ ਮੈਂ ਤਾਂ ਹੀ ਆਉਣ ਤੋਂ ਚੱਲਦਾ ਹੁੰਦਾ ਇਹ ਕੁਛ ਹੁੰਦਾ ਇੱਥੇ ਬਾਜ਼ਾਰ ਦੇ ਵਿੱਚ ਠੀਕ ਆ ਤੇ ਹੁਣ ਆਪਾਂ ਜਾਣਾ ਵਾਪਸ ਤੇ ਕਰਦੇ ਹਾਂ ਤਿਆਰ ਵਿੱਚ ਹੋਣਗੇ ਇਹਦੇ ਇੱਕ ਮਿੰਟ ਮੈਂ ਪੈਸੇ ਦੇ ਦੋਸਤੋ ਅਸੀਂ ਪਹੁੰਚ ਗਏ ਹਾਂ ਜਿੱਥੇ ਆਪਣੇ ਬਾਈ ਹੁਣਾਂ ਨੂੰ ਮਿਲਣਾ ਸੀ ਦੱਸਿਆ ਤੁਹਾਨੂੰ ਸ਼ਾਮ ਨੂੰ ਵਲੌਗ ਕੰਟੀਨਿਊ ਕਰਾਂਗੇ ਇਸ ਟਾਈਮ ਅਸੀਂ ਹੈਗੇ ਹਾਂ ਰਾਜੇਆਣਾ ਮੈਪਲ ਦੇ ਵਿੱਚ ਬਾਈ ਰਵੀਜੀਤ ਇਹਨਾਂ ਦੇ ਵਾਈਫ ਮਨਪ੍ਰੀਤ ਐਂਡ ਉੱਧਰ ਹੁਣ ਤੁਸੀਂ ਜਾਣਦੇ ਹੋ ਮਨਪ੍ਰੀਤ ਅਤੇ ਐਸ਼ ਉੱਧਰ ਫਰੈਂਚ ਫਰਾਈ ਕਰ ਰਹੀ ਆ ਰਾਤ ਨੂੰ ਠੀਕ ਆ ਇੱਕ ਥੋੜ੍ਹੀ ਜਿਹੀ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਲਾਈਟ ਦੀ ਬਹੁਤ ਪ੍ਰੋਬਲਮ ਆ ਇੱਥੇ ਲਾਈਟ ਘੱਟ ਆ ਜਿਹਦੇ ਹੁਣ ਸਾਨੂੰ ਘੱਟ ਦਿਖਦੀ ਹੋਊਗੀ ਠੀਕ ਆ ਅਤੇ ਫੈਮਿਲੀ ਹਾਲ ਦੇ ਵਿੱਚ ਬੈਠੇ ਹਾਂ ਤਾਂ ਥੋੜ੍ਹਾ ਸਲੋ ਬੋਲਣਾ ਪੈਂਦਾ ਕਿਉਂਕਿ ਇੱਥੇ ਸਾਰੀਆਂ ਫੈਮਿਲੀਆਂ ਬੈਠੀਆਂ ਹੋਈਆਂ ਜਿੱਦਾਂ ਅਸੀਂ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਆਏ ਹੋਏ ਹਾਂ ਠੀਕ ਆ ਔਡਰ ਅਸੀਂ ਕਰਤਾ ਜਦ ਤੱਕ ਔਡਰ ਆਉਂਦਾ ਅਸੀਂ ਵੇਟ ਕਰਦੇ ਹਾਂ ਅਤੇ ਇੱਥੇ ਜ਼ਿਆਦਾ ਆਪਾਂ ਵਲੌਗ ਨਹੀਂ ਕੰਟੀਨਿਊ ਕਰ ਪਾਵਾਂਗੇ ਕਿਉਂਕਿ ਇੱਥੇ ਥੋੜ੍ਹਾ ਰੌਲਾ ਬਹੁਤ ਪੈਂਦਾ ਨਾ ਸਾਨੂੰ ਪ੍ਰੋਬਲਮ ਆਉਂਦੀ ਹੋਊਗੀ ਸਭ ਨੂੰ ਅਤੇ ਆਪਾਂ ਬਾਹਰ ਜਾ ਕੇ ਤੁਹਾਡੇ ਨਾਲ ਗੱਲਾਂ ਕਰਾਂਗੇ ਠੀਕ ਆ ਲੋ ਵੀ ਦੋਸਤੋ ਕਿਉਂਕਿ ਆਪਾਂ ਨੂੰ ਤੁਹਾਡੇ ਨਾਲ ਗੱਲਾਂ ਕਰਨ ਵਾਸਤੇ ਥੋੜ੍ਹਾ ਜਿਹਾ ਸ਼ਾਂਤ ਮਾਹੌਲ ਜ਼ਰੂਰੀ ਚਾਹੀਦਾ ਹਨਾ ਅਤੇ ਇੱਕ ਅੰਦਰ ਲਾਈਟ ਬਹੁਤ ਘੱਟ ਸੀਗੀ ਅਤੇ ਬਾਹਰ ਆਏ ਹੋਏ ਹਾਂ ਹੁਣ ਇੱਥੇ ਲਾਈਟ ਸਹੀ ਪੈਂਦੀ ਆ ਜਾਓ ਫਿਰ ਮਿਲਾ ਦਈਏ ਉੱਥੇ ਤਾਂ ਵਾਲੀ ਗੱਲ ਨਹੀਂ ਹੋਈ ਠੀਕ ਆ ਆਹ ਮੇਰਾ ਦੋਸਤ ਬਾਈ ਰਵੀਜੀਤ ਇਹਨਾਂ ਦੀ ਵਾਈਫ ਮਨਪ੍ਰੀਤ ਐਂਡ ਇੱਧਰੇ ਮੇਰੇ ਵਾਲੀ ਮਨਪ੍ਰੀਤ ਠੀਕ ਆ ਰਵੀ ਤੇ ਮਨਪ੍ਰੀਤ ਪਹਿਲਾਂ ਬਹੁਤ ਲੜਦੇ ਸੀਗੇ ਉਹ ਇਹ ਕਹਿੰਦਾ ਹੁੰਦਾ ਸੀਗਾ ਮੈਂ ਐਮ ਨਾਂ ਦੀ ਕੁੜੀ ਦੇ ਨਾਲ ਐਮ ਨਾਂ ਦੀਆਂ ਕੁੜੀਆਂ ਲੜਾਕੀਆਂ ਬਹੁਤ ਜ਼ਿਆਦਾ ਆ ਮੈਂ ਐਮ ਨਾਂ ਦੀ ਕੁੜੀ ਨਾਲ ਵਿਆਹ ਨਹੀਂ ਕਰਾਉਣਾ ਠੀਕ ਆ ਤੇ ਇਤਫਾਕ ਇਹ ਹੋਇਆ ਜਿਹਦੇ ਨਾਲ ਇਹਦੀ ਮੈਰਿਜ ਹੋਈ ਆ ਉਹਦਾ ਨਾਂ ਹੀ ਮਨਪ੍ਰੀਤ ਆ ਹੁਣ ਇਹ ਆਪ ਮੰਨਦਾ ਕਹਿੰਦਾ ਵਾਕਈ ਬਹੁਤ ਲੜਦੀਆਂ ਮਨਪ੍ਰੀਤ ਨਾਂ ਦੀਆਂ ਕੁੜੀਆਂ ਠੀਕ ਆ
ਕਾਫੀ ਦਿਨ ਹੋ ਗਏ ਸੀ ਇਹ ਸੋਚਦੇ ਯਾਰ ਵੀ ਇਕੱਠੇ ਹੋਵਾਂਗੇ ਬੈਠਾਂਗੇ ਟਾਈਮ ਹੀ ਲੱਗਦਾ ਮੈਂ ਵੀ ਆਪਦੇ ਰਜੇ ਵਿੱਚ ਬਹੁਤ ਬਿਜ਼ੀ ਹਾਂ ਇਹ ਬਾਈ ਵੀ ਥੋੜਾ ਬਹੁਤ ਜ਼ਿਆਦਾ ਬਿਜ਼ੀ ਸੀਗਾ ਅੱਜ ਸਾਨੂੰ ਸਵਾਗਤ ਮਿਲਿਆ ਅੱਜ ਇਕੱਠੇ ਹੋਏ ਆ ਮੈਪਲ ਚ ਠੀਕ ਆ ਮੈਪਲ ਪੁੱਠਾ ਦਿਸਦਾ ਹੋਊਗਾ ਕਿਉਂਕਿ ਫਰੰਟ ਕੈਮਰੇ ਨਾਲ ਵੀਡੀਓ ਬਣਾ ਰਹੇ ਆ ਠੀਕ ਆ ਜਿਹੜੀਆਂ ਅੱਗੇ ਵਾਲੀਆਂ ਆਪਣੀਆਂ ਵੀਡੀਓ ਆਉਣਗੀਆਂ ਉਹਦੇ ਵਿੱਚ ਤੁਹਾਨੂੰ ਆਡੀਓ ਕੁਆਲਿਟੀ ਇੱਦਾਂ ਵਧੀਆ ਸੁਣਨ ਨੂੰ ਮਿਲੂਗੀ ਠੀਕ ਆ ਕਿਉਂਕਿ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜੇ ਮਾਈਕ ਲੈ ਕੇ ਆਉਂਦੇ ਆ ਕਿ ਸਾਰੇ ਜਾਣੇ ਕਰਦੇ ਕਹਿੰਦੇ ਸੀਗੇ ਯਾਰ ਵੀ ਆਪਾਂ ਨੂੰ ਥੋੜੀ ਜਿਹੀ ਆਵਾਜ਼ ਕਲੀਅਰ ਨਹੀਂ ਸਮਝ ਆਉਂਦੀ ਬੋਲੀਆਂ ਕਲੀਅਰ ਸਮਝ ਨਹੀਂ ਆਉਂਦੀਆਂ ਤੇ ਤੁਹਾਡੀਆਂ ਉਹਨਾਂ ਸਾਰੇ ਕਮੈਂਟਾਂ ਨੂੰ ਪੜ੍ਹਦੇ ਹੋਏ ਫਿਰ ਇੱਕ ਚੀਜ਼ ਦਾ ਹੱਲ ਕੀਤਾ ਕਿ 20,000 ਨੂੰ ਧੂਫ ਲੱਗੀ ਆ ਤੇ ਤੁਹਾਡੇ ਲਈ ਲਾਈ ਆ ਤੇ ਲਾਵਾਂਗੇ ਵੀ ਬਈ ਜੇ ਤੁਸੀਂ ਖੁਸ਼ ਨਹੀਂ ਤਾਂ ਸਾਨੂੰ ਵੀ ਚੰਗਾ ਨਹੀਂ ਲੱਗਦਾ ਕੁਛ ਵੀ ਓਕੇ ਕਿਉਂਕਿ ਆਡੀਓ ਕੁਆਲਿਟੀ ਜੇ ਤੁਹਾਨੂੰ ਸੁਣੂਗਾ ਹੀ ਨਹੀਂ ਕੁਛ ਤਾਂ ਫਿਰ ਤੁਸੀਂ ਵੀਡੀਓ ਕਿਵੇਂ ਵੇਖੋਗੇ ਹੈ ਨਾ ਸੋ ਅਗਲੇ ਵਾਲੇ ਆਪਾਂ ਵਲੌਗ ਜਿਹੜਾ ਕਰਾਂਗੇ ਉਹ ਆਪਾਂ ਉਸ ਜਿਹੜੇ ਆਪਾਂ ਲਿਆਉਂਦੇ ਵਾਇਰਲੈਸ ਮਾਈਕ ਲੈ ਕੇ ਆਉਂਦੇ ਆ ਉਹਦੇ ਆਧਾਰ 'ਤੇ ਕਰਾਂਗੇ ਠੀਕ ਹੈ ਤੁਹਾਨੂੰ ਦਿਖਾਵਾਂਗੇ ਕੀ ਚੀਜ਼ ਆ ਕਿੱਦਾਂ ਉਹ ਕੰਮ ਕਰਨਗੇ ਅਤੇ ਉਹ ਵੀਡੀਓ 'ਤੇ ਆਪਾਂ ਲਾ ਕੇ ਵੀ ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਫਰਕ ਲੱਗਦਾ ਸਾਡੀ ਆਡੀਓ ਕੁਆਲਿਟੀ ਦੇ ਵਿੱਚ ਬਾਈ ਲੱਗਾ ਪਿਆ ਬੀਬੀ ਨੂੰ ਸਪਸ਼ਟ ਕਰਨ ਪਰ ਰਹਿਣ ਦੇ ਇੰਨਾ ਨਹੀਂ ਹੋਣਾ ਇਹ ਸੌਂਗੀ ਆ ਹਾਂ ਹੋ ਗਿਆ ਵਰਤਲਾ ਪੂਰਾ ਤੇ ਚੱਲ ਗਏ ਪਿੰਡ ਪਰ ਆਹੋ ਅੱਗੇ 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 ਵੀ ਗਏ ਸੀ ਅੱਗੇ ਗਏ ਸੀ ਸਰ ਮੈਂ ਦੇਖਿਆ ਨਾ ਚੜੋਲਦੇ ਹੋਏ ਜੇ ਤੁਹਾਨੂੰ ਹੁਣ ਦੁਬਾਰਾ ਜ਼ਿੰਦਗੀ ਚੰਡੋਲ ਤੇ ਨਹੀਂ ਬਹਿੰਦੀ ਚੰਡੋਲ ਤੇ ਤਾਂ ਚੜੋਲ ਤੇ ਨਹੀਂ ਦੂਜਾ ਇੱਕ ਉਹ ਸੀਗਾ ਉੱਪਰ ਸਿੱਧਾ ਜਾਣ ਵਾਲਾ ਨਾ ਨੀ ਪਤਾ ਉਹ ਸਿੱਧਾ ਉੱਪਰ ਜਾ ਕੇ ਨੱਚ ਜਾਂਦੇ ਠੀਕ ਆ ਉਹ ਵੀਡੀਓ ਤੁਹਾਨੂੰ ਦਿਖਾਈ ਨੀ ਮਨਪ੍ਰੀਤ ਰੂਨ ਦੀ ਹੋਣ ਵਾਲੀ ਸੀ ਉੱਥੇ ਇਹ ਨੇ ਮੇਰੇ ਨਾਲ ਲੜਦੀ ਸੀ ਕਹਿੰਦੀ ਜੇ ਮੇਰੀ ਉਹ ਵੀਡੀਓ ਤੂੰ ਯੂਟਿਊਬ ਤੇ ਪਾਈ ਤੇ ਮੈਂ ਤੇਰੇ ਨਾਲ ਕੋਈ ਵਲੌਗ ਨੀ ਬਣਾਉਣਾ ਇਹਦਾ ਮੂੰਹ ਅੱਡਿਆ ਜੇ ਨਿੱਕੇ ਜਵਾਕ ਰਹਿੰਦੇ ਐ ਰੋਵੇ ਉਹ ਉੱਚਾ ਵਾਲਾ ਹੀ ਤਾਂ ਲਿਜਾ ਕੇ ਇਹਨੇ ਥੱਲੇ ਛੱਡਦਾ ਸੀਗਾ ਠੀਕ ਆ ਹੁਣ ਪਲੈਨਿੰਗ ਕਰ ਰਿਹਾ ਕਹਿੰਦੇ ਘੁੰਮਣ ਚੱਲਾਂਗੇ ਕਿਤੇ ਇਹ ਕਿਤੇ ਨਹੀਂ ਲੈ ਕੇ ਜਾਣ ਲੱਗੇ ਰੋਲੇ ਘੇ ਰੋਲਾ ਹੁੰਦਾ ਕਿ ਛੇਤੀ ਜਾਣਾ ਜਾਣਾ ਤੇ ਫਿਰ ਡਰੀ ਜਾਂਦੇ ਕਹਿੰਦੇ ਉੱਥੇ ਤੇ ਅਸੀਂ ਦੋਨੇ ਦਲੇਰ ਹਾਂ ਅਸੀਂ ਸਾਨੂੰ ਹੁੰਦਾ ਕੋਈ ਵੀ ਟਾਸਕ ਸਾਨੂੰ ਮਿਲਦਾ ਜ਼ਰੂਰ ਕਰੋ ਜ਼ਿੰਦਗੀ 'ਚ ਔਖੇ ਤੋਂ ਔਖਾ ਕੰਮ ਕਰੋ ਹਨਾ ਡਰ ਸਾਨੂੰ ਵੀ ਲੱਗਦਾ ਹੁੰਦਾ ਪਰ ਅਸੀਂ ਸਾਡੀ ਇਹ ਕੋਸ਼ਿਸ਼ ਹੁੰਦੀ ਆ ਕਿ ਆਪਾਂ ਜਿਹੜਾ ਕੰਮ ਕਦੇ ਕੀਤਾ ਨਹੀਂ ਉਹਨੂੰ ਕਰੀਏ ਹਨਾ ਕਿੰਨਾ ਕੁ ਡਰ ਲੱਗੂਗਾ ਕੋਈ ਨਹੀਂ ਜੇ ਦੂਸਰੇ ਉੱਤੇ ਬੈਠੇ ਚੰਡੋਲ ਦੇ ਉੱਤੇ ਬੈਠੇ ਆ ਉਹ ਹੀ ਬੰਦੇ ਹੀ ਆ ਤੇ ਔਖੀਆਂ ਔਖੀਆਂ ਸਾਨੂੰ ਰਾਈਡਸ ਵਗੈਰਾ ਕਰਨੀਆਂ ਸਾਨੂੰ ਵਧੀਆ ਲੱਗਦੀਆਂ ਹਨਾ ਸਾਰੀਆਂ ਫੈਮਿਲੀਆਂ ਆਪਣੀ ਫੈਮਿਲੀ ਦੇ ਨਾਲ ਹਨਾ ਕਿ ਇੰਜੋਏ ਕਰਦੇ ਆ ਹਨਾ ਵਧੀਆ ਤੁਸੀਂ ਵੀ ਆਪਦੀ ਫੈਮਿਲੀ ਲਈ ਟਾਈਮ ਕੱਢ ਕੇ ਥੋੜ੍ਹਾ ਘਣਾ ਹਨਾ ਜ਼ਰੂਰ ਇੰਜੋਏ ਕਰਿਆ ਕਰੋ ਓਕੇ ਅਤੇ ਅੱਜ ਵਾਲਾ ਵਲੌਗ ਆਪਾਂ ਇੱਥੇ ਕੈਂਟ ਕਰਦੇ ਹਾਂ ਕਿਉਂਕਿ ਗੱਲਾਂ ਬਾਤਾਂ ਕਰਦੇ ਹਾਂ ਯਾਰ ਹਨਾ ਇਹ ਵੀ ਮੇਰਾ ਪਰਿਵਾਰ ਹੈ ਇੱਕ ਬਾਈ ਰਵੀ ਜੀ ਠੀਕ ਆ ਬਹੁਤ ਨਾਈਸ ਹੈਗੇ ਆ ਸਾਡਾ ਬਚਪਨ ਤੋਂ ਅਸੀਂ ਇਕੱਠੇ ਪੜ੍ਹੇ ਹਾਂ ਅਤੇ ਇਕੱਠੇ ਹੁਣ ਤੱਕ ਰਹੇ ਹਾਂ ਠੀਕ ਆ ਔਖੇ ਸੌਖੇ ਟਾਈਮ ਦੇ ਵਿੱਚ ਮੇਰਾ ਨਾਲ ਸੀ ਬੰਦਾ ਇਹ ਠੀਕ ਆ ਅਤੇ ਹਮੇਸ਼ਾ ਰਹੂਗਾ ਵੀ ਠੀਕ ਆ ਇਹ ਮੇਰਾ ਇੱਕ ਦੋਸਤ ਨੂੰ ਮੈਂ ਦਿਖਾਉਣਾ ਨੇੜਿਓ ਚੱਲੀਏ ਫਿਰ ਆਪਾਂ ਕਰੀਏ ਇਹ ਆ ਬਾਈ ਕੋਟਲਾ ਮੇਰ ਸਿੰਘ ਵਾਲਾ ਪਿੰਡ ਹੈ ਇਹਦਾ ਬਾਗੇ ਪੁਰਾਣੇ ਦੇ ਕੋਲੇ ਠੀਕ ਆ ਇਹ ਵੀ ਆਪਣਾ ਇੱਕ ਖਾਸ ਹਿੱਸਾ ਲਾਈਫ ਦਾ ਤੇ ਇਹਨੂੰ ਤਾਂ ਤੁਸੀਂ ਜਾਣਦੇ ਹੋ ਲੜਾਈ ਦੀ ਪੰਡ ਨੂੰ ਇਹ ਜਹਾਜ ਹੁੰਦੇ ਆ ਇੱਕ ਤਾਂ ਹੁੰਦਾ ਸਿੰਪਲ ਜਹਾਜ ਇੱਕ ਲੜਾਕਾ ਜਹਾਜ ਲੜਾਕਾ ਜਹਾਜ ਆ ਠੀਕ ਆ ਚਲੋ ਠੀਕ ਆ ਬਾਈ ਲਵ ਯੂ ਆ ਜਿਹੜੇ ਫਸਟ ਟਾਈਮ ਦੇਖ ਰਹੇ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਜਿਹੜੇ ਫੇਸਬੁੱਕ 'ਤੇ ਸਾਨੂੰ ਦੇਖ ਰਹੇ ਜ਼ਰੂਰ ਫੋਲੋ ਕਰਿਓ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ ਸਤਿ ਸ਼੍ਰੀ ਅਕਾਲ ਬਾਏ।